ਇਹ ਵੀ ਹੋ ਸਕਦਾ ਯਾਰ ਨਿਮਰਤ ਖੈਰਾਣਾ ਕੋਈ ਕੈਮਿਓ ਬੰਦਾ ਆ ਜੇ ਗੈਰੀ ਸੰਧੂ ਆ ਗਿਆ ਜਾਂ ਫਿਰ ਕਰਨ ਔਜਲਾ ਆ ਗਿਆ ਤੈਨੂੰ ਸੌਕਣੇ ਹੀ ਸੌਕਣੇ ਦੇਖਣੀ ਚਾਹੀਦੀ ਤੂੰ ਲੜਦੀ ਵੀ ਉਦਾਂ ਹੈ ਅੱਛਾ ਮੈਂ ਗਰੰਟੀ ਦੇ ਸਕਦਾ ਕੱਲ ਨੂੰ ਤੇਰਾ ਵਿਆਹ ਹੋਣਾ ਨਾ ਤੂੰ ਸੱਸ ਨਾਲ ਲੜੇਂਗੀ ਉਦਾਂ ਹੀ ਇੰਸਟਾਗ੍ਰਾਮ ਤੇ ਰੀਲਾਂ ਵੇਖ ਲਓ ਫਿਲਮ ਕਿਉਂ ਵੇਖਣ ਜਾਣੀ ਦਿਲ ਮੇ ਮੇਰੇ ਹੈ ਦਰਦ ਦੇ ਡਿਸਕ ਦਿਲ ਮੇ ਮੇਰੇ ਯਸ਼ਰਾਜ ਦਾ ਬੈਨਰ ਵੀਰ ਜ਼ਾਰਾ ਓ ਮਾਈ ਗੋਡ ਬਹੁਤ ਹੀ ਕਮਾਲ ਦੀ ਹੈ ਜਦੋਂ ਇਕੱਠੇ ਆਉਂਦੇ ਐਂਡ ਤੇ ਸਰਗੁਣ ਮਰ ਜਾਂਦੀ ਹੈ ਕਿਸਮਤ 2 ਚ ਦੋਵੇਂ ਮਰ ਗਏ ਸੀ ਜਿਹੜੀ ਤੂੰ ਫਿਲਮ ਕਹਿ ਰਹੀ ਹੈ ਜੈਸ਼ ਭਾਈ ਜ਼ੋਰਦਾਰ ਉਹਦੇ ਟ੍ਰੇਲਰ ਤੋਂ ਸਾਰਾ ਕੁਝ ਪਤਾ ਲੱਗ ਰਿਹਾ ਵੀ ਕਿਦਾਂ ਦੀ ਫਿਲਮ ਹੋਊਗੀ ਇੱਕ ਕੁੜੀ ਆ ਉਹਨੂੰ ਬੱਚਾ ਨਹੀਂ ਹੁੰਦਾ ਉਹਨੇ ਆਪਣੀ ਭੈਣ ਦਾ ਵਿਆਹ ਕਰਾਤਾ ਆਪਣੇ ਘਰ ਵਾਲੇ ਨਾਲ ਹੁਣ ਦੁਖੀ ਹੋ ਗਈ ਕਿ ਘਰ ਵਾਲਾ ਮੈਨੂੰ ਭਾਉ ਨਹੀਂ ਦਿੰਦਾ ਹੁਣ ਇਹ ਨਹੀਂ ਨਾ ਪਤਾ ਕਿ ਹਾਂਜੀ ਵੀ ਬਾਅਦ ਚੋਂ ਐਂਡ ਕੀ ਹੁੰਦਾ 83 4 ਵਾਰ ਹਾਲ ਦੇ ਵਿੱਚ ਦੇਖ ਕੇ ਆਈ ਸੀ ਚਾਹੇ ਬਾਕਸ ਆਫਿਸ ਤੇ ਨਹੀਂ ਸੀ ਚੱਲੀ ਪਰ ਮੇਰਾ ਫੇਵਰਟ ਐਕਟਰ ਆ ਜੇ ਪਰਮਨੈਂਟ ਸੈਟਲਮੈਂਟ ਨਿਮਰਤ ਖੈਰਾਣਾ ਹੋਈ ਤੇ ਅਗਲੀ ਫਿਲਮ ਜਿਹੜੀ ਹੈ ਮੈਂ ਤੈਨੂੰ ਦਿਖਾਵਾਂਗਾ ਕਿਉਂਕਿ ਤੂੰ ਸ਼ਰਤ ਜਿੱਤ ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਤੁਸੀਂ ਦੇਖ ਰਹੇ ਹੋ ਕਿਦਾਂ ਦਾ YouTube ਚੈਨਲ ਮੈਂ ਹਾਂ ਤੁਹਾਡੀ ਹੋਸਟ ਮੋਨਿਕਾ ਤੇ ਅੱਜ ਆਪਾਂ ਇੱਕ ਬਹੁਤ ਹੀ ਇੰਟਰਸਟਿੰਗ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ ਹਾਂਜੀ ਹੈਲੋ ਹਾਂਜੀ ਹਾਂਜੀ ਪਹੁੰਚ ਗਿਆ ਜੀ ਮੈਂ ਉਹ ਕਿੱਧਰ ਮੂੰਹ ਚੱਕਿਆ ਕੌਣ ਐਕਸਕਿਊਜ਼ ਹੈਲੋ ਕਿੱਦਾਂ ਦਾ ਸ਼ੂਟ ਇੱਥੇ ਚੱਲ ਰਹੀ ਹਾਂਜੀ ਪਰ ਤੁਸੀਂ ਕੌਣ ਮੈਂ ਨਵਾਂ ਐਂਕਰ ਹਾਂ ਜੀ ਮੈਨੂੰ ਤਾਂ ਕਹਿੰਦੇ ਸੀ ਦੂਜੇ ਐਂਕਰ ਦੇ ਪੈਸੇ ਹੈ ਨਹੀਂ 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 ਬਹੁਤ ਪੈਸਾ ਜੀ ਇਹਨਾਂ ਕੋਲੇ ਅੱਛਾ ਤੁਸੀਂ ਇੱਦਾਂ ਦੱਸੋ ਵੀ ਮੇਰੀਆਂ ਤਾਰੀਫਾਂ ਕਰੋ ਕੋਈ ਵੀ ਨਵਾਂ ਐਂਕਰ ਆਇਆ Say something good things about myself. ਹਾਂਜੀ ਸ਼ਾਹਰੁਖ ਖਾਨ ਆਇਆ ਤਾਲੀਆਂ ਵਜਾਓ ਨਾਮ ਕੀ ਤੁਹਾਡਾ ਲੱਖਾਂ ਮੇਰਾ ਨਾਮ ਹੈ ਜੀ ਅੱਜ ਆਪਾਂ ਕਾਦੇ ਬਾਰੇ ਗੱਲ ਕਰਨੀ ਆ ਅੱਜ ਆਪਾਂ ਗੱਲ ਕਰਨੀ ਆ 13 ਤਰੀਕ ਨੂੰ ਦੋ ਫਿਲਮਾਂ ਆ ਰਹੀਆਂ ਇੱਕ ਆ ਰਹੀ ਹੈ ਜੈਸ਼ ਭਾਈ ਜ਼ੋਰਦਾਰ ਰਣਵੀਰ ਸਿੰਘ ਦੀ ਤੇ ਦੂਜੀ ਆ ਰਹੀ ਹੈ ਸੌਂਕਣ ਸੌਂਕਣੇ ਜਿਹਦੇ ਵਿੱਚ ਸਰਗੁਣ ਮਹਿਤਾ ਐਮੀ ਵਿਰਕ ਤੇ ਨਿਮਰਤ ਖਹਿਰਾ ਤੇ ਮੈਂ ਲੋਕਾਂ ਨੂੰ ਇਹ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਤੁਹਾਨੂੰ ਇਹਨਾਂ ਦੋਵਾਂ ਫਿਲਮਾਂ ਦੇ ਵਿੱਚੋਂ ਕਿਹੜੀ ਫਿਲਮ ਦੇਖਣੀ ਚਾਹੀਦੀ ਆ ਕੀ ਕਹਿੰਦੇ ਲੋਕ ਫਿਰ ਲੋਕ ਨਹੀਂ ਕਹਿੰਦੇ ਮੈਂ ਕਹਿ ਰਹੀ ਹਾਂ ਅੱਛਾ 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 ਤੇ ਆਪਾਂ ਮਤਲਬ ਮੈਨੂੰ ਵੀ ਸੇਮ ਸਵਾਲ ਹੈ ਹਾਂਜੀ ਸੇਮ ਸਵਾਲ ਆ ਤੁਸੀਂ ਮੈਨੂੰ ਦੱਸੋ ਕਿ ਹੁਣ ਤੁਸੀਂ ਆ ਕੇ ਬਹਿ ਹੀ ਗਏ ਹੋ ਵਿਰਾਜਮਾਨ ਹੋ ਗਏ ਹੋ ਕੁਰਸੀ ਤੇ ਕਿਹੜੀ ਫਿਲਮ ਦੇਖਣੀ ਚਾਹੀਦੀ ਦੋਵਾਂ ਚ ਆਪਾਂ ਨੂੰ ਆਬਵੀਅਸਲੀ ਮੈਂ ਦੇਖਾਂਗਾ ਸੌਕਣ ਸੌਕਣੇ ਅੱਛਾ ਕਿਉਂ ਪਰ ਯਾਰ ਬਹੁਤ ਸਾਰੇ ਰੀਜ਼ਨਸ ਆ ਪਹਿਲਾ ਰੀਜ਼ਨ ਹੈ ਨਿਮਰਤ ਖੈਰਾ ਅੱਛਾ ਹਾਂ ਕਿਉਂਕਿ ਉਹ ਬਹੁਤ ਸੋਹਣੀ ਹੈ ਮੈਨੂੰ ਬਹੁਤ ਪਿਆਰੀ ਲੱਗਦੀ ਹੈ ਐਂਡ ਉਹਨਾਂ ਦੀ ਐਕਟਿੰਗ ਵੀ ਬਹੁਤ ਕਮਾਲ ਆ ਤੇ ਇੰਸਟਾਗ੍ਰam ਤੇ ਰੀਲਾਂ ਵੇਖ ਲਓ ਫਿਲਮ ਕਿਉਂ ਵੇਖਣ ਜਾਣੀ ਹੈ ਤੁਸੀਂ ਹੈਨਾ ਮੈਮ ਯਾਰ ਦੇਖੋ ਜੈਸ਼ ਭਾਈ ਜ਼ੋਰਦਾਰ ਹੈ ਨਾ ਜਿਹੜੀ ਰਣਵੀਰ ਸਿੰਘ ਆ ਰਿਹਾ ਹੈ ਯਾਰ ਮਤਲਬ ਇੰਨੀਆਂ ਵਧੀਆ ਉਹਨੇ ਫਿਲਮਾਂ ਕੀਤੀਆਂ ਲਾਰਜਰ ਦੈਨ ਲਾਈਫ ਇਨ ਐਵਰੀ ਫਿਲਮ ਤੇ 2 ਸਾਲ ਤੋਂ ਇਸ ਫਿਲਮ ਦੀ ਮੈਂ ਵੇਟ ਕਰ ਰਹੀ ਸੀ ਬੀਇੰਗ ਅ ਰਣਵੀਰ ਸਿੰਘ ਫੈਨ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਨਾ ਫਰਸਟ ਡੇ ਫਰਸਟ ਸ਼ੋ ਇਸੇ ਫਿਲਮ ਦਾ ਦੇਖਣਾ ਚਾਹੀਦਾ ਨਹੀਂ ਦੇਖ ਲਓ ਇਹ ਵੀ ਫਿਲਮ ਪਰ ਪਹਿਲਾਂ ਸੌਕਣ ਸੌਕਣੇ ਦੇਖ ਲਓ ਤੁਸੀਂ ਕਿਉਂਕਿ ਉਹ ਜ਼ਿਆਦਾ ਵਧੀਆ ਫਿਲਮ ਹੈ ਦੇਖੋ ਟ੍ਰੇਲਰ ਤੋਂ ਵੀ ਕੁਝ ਰਿਵੀਲ ਨਹੀਂ ਹੋ ਰਿਹਾ ਵੀ ਕਿੱਦਾਂ ਦੀ ਫਿਲਮ ਹੈ ਕਿੱਦਾਂ ਦੀ ਨਹੀਂ ਹੋਊਗੀ ਰਾਈਟ ਐਂਡ ਜਿਹੜੀ ਤੂੰ ਫਿਲਮ ਕਹਿ ਰਹੀ ਹੈ ਜੈਸ਼ ਭਾਈ ਜ਼ੋਰਦਾਰ ਉਹਦੇ ਟ੍ਰੇਲਰ ਤੋਂ ਸਾਰਾ ਕੁਝ ਪਤਾ ਲੱਗ ਰਿਹਾ ਵੀ ਕਿੱਦਾਂ ਦੀ ਫਿਲਮ ਹੋਊਗੀ ਇਹ ਜੈਸ਼ ਭਾਈ ਜ਼ੋਰਦਾਰ ਨਾ ਟ੍ਰੇਲਰ ਬੜਾ ਇੰਟਰਸਟਿੰਗ ਲੱਗਾ ਮੈਨੂੰ ਬੜੇ ਸਾਰੇ ਰੀਜ਼ਨਸ ਕਰਕੇ ਪਹਿਲੀ ਗੱਲ ਤੇ ਇਹ ਸਬਜੈਕਟ ਤੇ ਪਹਿਲਾਂ ਵੀ ਫਿਲਮਾਂ ਬਣੀਆਂ ਪਰ ਇੱਕ ਜਿਹੜੀ ਨਵੀਂ ਗੱਲ ਇਸ ਟ੍ਰੇਲਰ ਦੇ ਵਿੱਚ ਹੋਈ ਇਹ ਕਿ ਜਿਹੜਾ ਸਾਰੇ ਇੰਡੀਆ 'ਚ ਕਲੇਸ਼ ਪਿਆ ਨਾ ਕਿ ਤੂੰ ਸਾਨੂੰ ਕੁੜੀ ਜੰਮੀ ਆ ਤੂੰ ਮੁੰਡਾ ਨਹੀਂ ਜੰਮ ਕੇ ਦਿੱਤਾ ਪਹਿਲੀ ਵਾਰ ਸ਼ਾਇਦ ਇਸ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ ਪਰ ਇਹਦੇ ਨਾਲ ਚੰਗਾ ਤੁਸੀਂ ਪੰਜਾਬੀ ਫਿਲਮ ਦੇਖ ਲਓ ਮੁੰਡਾ ਹੀ ਚਾਹੀਦਾ ਤੇ ਉਹਦੇ 'ਚ ਰਣਵੀਰ ਸਿੰਘ ਹੈ ਨਹੀਂ ਤੇ ਰਣਵੀਰ ਸਿੰਘ 'ਚ ਤੁਸੀਂ 83 ਦੇਖ ਲਓ 83 ਦੇਖ ਲਓ ਰਣਵੀਰ ਸਿੰਘ ਦੇਖ ਐਦਾਂ ਥੋੜੀ ਹੁੰਦਾ ਹੈ ਐਦਾਂ ਫਿਰ ਤੁਸੀਂ ਨਿਮਰਤ ਖਹਿਰਾ ਤੇ ਸਰਗੁਣ ਮਹਿਤਾ ਨੂੰ ਰੀਲਾਂ 'ਚ ਦੇਖ ਲਓ ਯਾਰ ਉਹਦੀਆਂ ਰੀਲਾਂ ਪਾਉਂਦੀਆਂ ਉਹਦੀ ਰੀਲਾਂ ਵੀ ਕਿੰਨੀਆਂ ਵਾਇਰਲ ਹੋਈਆਂ ਸੀ ਤੁਸੀਂ ਸੋਚੋ ਵੀ ਫਿਲਮ ਕਿੰਨੀ ਵਧੀਆ ਹੋਊਗੀ ਰੀਲਾਂ ਤੇ ਕੁੜੀਆਂ ਛਾ ਰਹੀਆਂ ਤੇ ਮਤਲਬ ਫਿਲਮ 'ਚ ਤਾਂ ਕੀ ਹੀ ਬਾਤ ਹੋਊਗੀ ਫਿਰ ਤੇ ਤੁਸੀਂ ਦੇਖੋ ਰਣਵੀਰ ਸਿੰਘ ਯਾਰ ਮਤਲਬ ਉਹਦੀ ਐਡ ਹੀ ਇੰਨੀ ਵਧੀਆ ਹੁੰਦੀ ਆ ਪੂਰੀ ਫਿਲਮ ਦੇ ਵਿੱਚ ਆ ਰਿਹਾ 83 4 ਵਾਰ ਹਾਲ ਦੇ ਵਿੱਚ ਦੇਖ ਕੇ ਆਈ ਸੀ ਚਾਹੇ ਬਾਕਸ ਆਫਿਸ ਤੇ ਨਹੀਂ ਸੀ ਚੱਲੀ ਪਰ ਮੇਰਾ ਫੇਵਰਟ ਐਕਟਰ ਆ ਤੇ ਮੈਂ ਤੇ ਇਹੀ ਫਿਲਮ ਦੇਖਣਾ ਚਾਹੁੰਦੀ ਯਾਰ ਤੁਸੀਂ ਦੱਸੋ ਇਹਨੇ 4 ਵਾਰੀ ਥੀਏਟਰ 'ਚ ਦੇਖੀ ਤਾਂ ਵੀ 83 ਵਿਚਾਰੀ ਜਿਹੜੀ ਫਿਲਮ ਹੈ ਬਾਕਸ ਆਫਿਸ ਤੇ ਪੈਸੇ ਨਹੀਂ ਕਮਾ ਪਾਈ ਕੀ ਚੱਕਰ ਹੈ ਕਿਉਂਕਿ ਯਾਰ ਪਤਾ ਹੈ ਸਾਡੀ ਨਿਮਰਤ ਖੈਰਾ ਦੀ ਫਿਲਮ ਤੁਸੀਂ ਇੱਕੋ ਵਾਰੀ ਵੇਖ ਕੇ ਆਓ ਅਸੀਂ ਤੁਹਾਨੂੰ ਇਹੀ ਕਹਿ ਰਹੇ ਹਾਂ ਬਸ ਪਹਿਲਾ ਫਰਸਟ ਡੇ ਫਰਸਟ ਸ਼ੋ ਦੇਖ ਲਓ ਤੁਸੀਂ ਦੈਟਸ ਇਟ ਨਹੀਂ ਮੈਂ ਇਹ ਨਹੀਂ ਕਹਿ ਰਹੀ ਕਿ ਆਪਾਂ ਨਿਮਰਤ ਖੈਰਾ ਦੀ ਸੌਂਕਣ ਸੌਂਕਣੇ ਨਹੀਂ ਦੇਖਣੀ ਪਰ ਮੈਂ ਕਹਿ ਰਹੀ ਹਾਂ ਕਿ ਆਪਾਂ ਰਣਵੀਰ ਸਿੰਘ ਦੀ ਫਿਲਮ ਆਪਾਂ ਦੋਵੇਂ ਪਹਿਲਾਂ ਦੇਖ ਕੇ ਆਵਾਂਗੇ ਉਹ ਤਾਂ ਦੇਖੋ ਯਾਰ ਯਸ਼ਰਾਜ ਯਸ਼ਰਾਜ ਦਾ ਬੈਨਰ ਵੀਰ ਜ਼ਾਰਾ ਓ ਮਾਈ ਗੋਡ ਦੇਖੋ ਜੀ ਇਹਦੀ ਵਾਲੀ ਫਿਲਮ ਦਾ ਡਾਇਰੈਕਟਰ ਵੀ ਨਵਾਂ ਹੈ ਜਿਹੜੀ ਸਾਡੀ ਵਾਲੀ ਫਿਲਮ ਹੈ ਨਾ ਉਹਦਾ ਡਾਇਰੈਕਟਰ ਵੀ ਐਕਸਪੀਰੀਅੰਸਡ ਹੈ ਹੌਸਲਾ ਰੱਖ ਉਹਨੇ ਬਣਾਈ ਆ ਕਾਲਾ ਸ਼ਾਹ ਕਾਲਾ ਉਹਨੇ ਬਣਾਈ ਝੱਲੇ ਉਹਨੇ ਬਣਾਈ ਪਰ ਯਾਰ ਪਹਿਲਾਂ ਕਦੀ ਇਹਨਾਂ ਨੇ ਵੀ ਪਹਿਲੀ ਫਿਲਮ ਆਪਣੀ ਬਣਾਈ ਹੋਣੀ ਹੈ ਨਾ ਹੁਣ ਆ ਜਿਹੜਾ ਮੁੰਡਾ ਇਹ ਪਹਿਲਾਂ ਗੁਜਰਾਤੀ ਸਿਨੇਮਾ ਦੇ ਵਿੱਚ ਐਕਟਰ ਹੁੰਦਾ ਸੀ ਤੇ ਮੈਨੂੰ ਲੱਗਦਾ ਗੁਜਰਾਤ ਬਾਰੇ ਬਹੁਤ ਸਾਰੀਆਂ ਚੀਜ਼ਾਂ ਆਪਾਂ ਨੂੰ ਫਿਲਮ ਦੇ ਵਿੱਚ ਜਾਣਨ ਨੂੰ ਮਿਲਣਗੀਆਂ ਕੀ ਪਤਾ ਢੋਕਲਾ ਫਾਫੜਾ ਦੀ ਰੈਸਪੀ ਦੱਸ ਦੇਣ ਨਹੀਂ ਤੇ ਢੋਕਲਾ ਮੈਂ ਤੈਨੂੰ ਖਵਾ ਦੇਣਾ ਯਾਰ ਤੂੰ ਮੇਰਾ ਫਿਲਮ ਦੇਖਣ ਚੱਲ ਤੂੰ ਪਹਿਲਾਂ ਸੌਕਣ ਸੌਕਣੇ ਦੇਖ ਨਾਲ ਹੀ ਜਦੋਂ ਇੰਟਰਵਲ ਹੋਇਆ ਤੈਨੂੰ ਮੈਂ ਢੋਕਲੇ ਢੋਕਲੇ ਖਵਾ ਦੂੰਗਾ ਇਹ ਕਿਹੜਾ ਸਿਨੇਮਾ ਹਾਲ ਜਿਹੜਾ ਢੋਕਲੇ ਦਿੰਦਾ ਮੈਨੂੰ ਪਹਿਲਾਂ ਇਹ ਦੱਸ ਯਾਰ ਮੈਂ ਬਾਹਰੋਂ ਲੈ ਕੇ ਆਵਾਂਗਾ ਕਿਉਂਕਿ ਇੱਕ ਨਾਲ ਢੋਕਲਾ ਲੈ ਕੇ ਵੀ ਜਾ ਰਿਹਾ ਮੈਂ ਤੇ ਆਪਾਂ ਬਾਹਰੋਂ ਵੀ ਢੋਕਲਾ ਮਾਵਾਂਗੇ
अच्छा हां जयेश भाई जोरदार तो की मिलना सस ने आ वीडियो देख के मेनू इंस्टाग्राम पे अनफॉलो कर देना ये पुठियां सिद्धियां फिल्मा नहीं दिखाना मेनू की असर पाऊगा मेरे ते मेरा ब्याह होने वाला तेनू समझ नहीं आंदी मेरी गल सुन देख एमी विर्क ते सरगुण मेहता दी जिहड़ी जोड़ी है ठीक है किन्नी कमाल दी है किस्मत बहुत ही कमाल दी है जदों इकट्ठे होंदे एंड ते सरगुण मर जांदी है किस्मत 2 च दोवें मर गए सी बड़ी कमाल दी जोड़ी है हुण इत्थे बच्चा नहीं हुंदा उहनां नूं मैं तेनूं कहना वी जोड़ी दे विच चोला यार मेरी गल सुनो जिहड़े परिवार नूं प्रॉब्लम्स होण उहनूं सानूं उहनां नूं सपोर्ट करना चाहीदा है हां ते उत्थे प्रॉब्लम नहीं हो रही रणवीर सिंह नूं की प्रॉब्लम है दीपिका पादुकोण नाल खुश आओ मैं कहना साडे परिवार नूं प्रॉब्लम है निमरत खैरा खतरे च है सरगुण मेहता खतरे च है सानूं उहनां नूं सपोर्ट करनी चाहीदी है ते रणवीर सिंह वी खतरे च है 83 नहीं सी चली मैं उहनूं फाइनेंशियली सपोर्ट करना चाहुंदी आ मैं इक्को दिन च 4 शो वेखणे देखो जिहड़ी फिल्म की मैं गल कर रहा हूं उहदे च किन्ने कमाल दे एक्टर्स है निर्मल ऋषि किन्ने सीनियर आर्टिस्ट है इहदे च वी आ इहदे च रत्ना पाठक जी आ पता इन्नी मतलब उहनां ने इन्नी इदां करनी जिहड़ा 6 फुट दी होंदी इन्नी लंबी नहीं 6 फुट नहीं मैं कहना सी इन्नी वड्डी उम्र दे ने भी 65 ईयर्स ओल्ड ने पर इन्नी वड्डी उम्र इदां कौन कहंदा यार इदां ते हाइट कहंदे एड्डा कद है उहदा ते चलो एड्डा कद कहंदे एड्डी वड्डी उम्र आ मेरा स्टाइल दा मैच जिद्दां मर्जी कहां तमाशा च उहने कहा नहीं तुसीं अपनी कहानी आपे हिसाब नाल लिख सकदे हो ते मैं इदां ही कहंदी आ इन्नी वड्डी उम्र आ मेरी गल सुन जयेश भाई जोरदार दा ट्रेलर तू देखिया ना उहदी कहानी पता लग रही है ट्रेलर तों म्यूजिक दिता किन्ने अंकित ते संजय दी जोड़ी ने बाजीराव मस्तानी गंगूबाई हर पद्मावत घूमर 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 सारी फिल्मां च बैकग्राउंड स्कोर होदा यार इनू म्यूजिक डायरेक्टर दा नाम दसना पै रहा सानू लोड़ ही नहीं उहनां दा काम दसण दा इहनां दा म्यूजिक दिता देसी क्रू सारे नूं पता लग गया हू इज देसी क्रू एंड इस फिल्म दे विच जिन्ने गाने आ ना जयेश भाई जोरदार दे विच उहनां नूं कंपोज़ कीता है विशाल ते शेखर दी जोड़ी ने किन्ने आइकॉनिक सॉन्ग दिते उन्हें बॉलीवुड ने दिल में मेरे है दर्द डिस्क दिल में मेरे आपां शर्त लाने हैं ठीक है पहला आपां देखांगे सौकण सौकणे ठीक है तेनू की लगता है कि एमी विर्क की परमानेंट सैटलमेंट किहदे नाल होएगी निमरत खैरा ना या सरगुण मेहता ना यार देखो मेरा दिल कहता वा कि वो सरगुण मेहता ना रहेगा पर जे मैं इन्होंने दोवों का ट्रैक रिकॉर्ड वेखा ये जी फिल्म इकट्ठे आए आ एंड दे विच कोई गड़बड़ी होंगी आ किस्मत दे विच सरगुण मर गई किस्मत 2 दे विच दोवें मर गए हुण इत्थे इन्हां दे बच्चा नहीं हुंदा जिहड़े हिसाब नाल मतलब ये हो रहा ना मैनूं लगता नहीं सरगुण दे नाल गल बननी इन्हें निमरत नाल ही रहना अच्छा तैनूं ये लगता कि निमरत खैरा नाल एमी विर्क दी परमानेंट सैटलमेंट होएगी तेरे हिसाब दे नाल ये फिल्म दा एंड है राइट मेरे हिसाब दे नाल वो है कि वो सरगुण मेहता नाल जाएगा क्योंकि डायरेक्टर्स ने मेकर्स ने सोचा होगा कि सरगुण मेहता हर फिल्म च मर गई है ये आपां परमानेंट इधर दिखा देते हैं शर्त लाने जे उहदा विआह निमरत खैरा ना होया परमानेंट विआह तो होए हुआ जे परमानेंट सैटलमेंट निमरत खैरा ना हुई तो अगली फिल्म जिहड़ी है मैं तैनूं दिखावांगा क्योंकि तू शर्त जित ऑन कैमरा देख लो हाँ हाँ टिकट दे पैसे मैं लखा जी तो पॉपकॉर्न भी नाल कोल्ड ड्रिंक हर सीन ते मतलब हर पॉपकॉर्न मिक्स वाले कैरमल सारे जिन्ने थिएटर दे विच होणगे सारे पॉपकॉर्न तेरे कोल आ ठीक आ हुण मैं मतलब पॉपकॉर्न निमरत खैरा दे नाल व्याह होना क्योंकि सरगुण ते एमी दी जोड़ी किते नहीं टिकदी मर मुर जांदे एंड दे चलो साडे हिसाब दे नाल तां एंड ए है तुहाडे हिसाब दे नाल की लगदा तुहानूं एमी विर्क दी परमानेंट सैटलमेंट किहदे नाल होएगी सानूं कमेंट करके जरूर दस्सो And don't forget to subscribe. Subscribe कर लो, please. चलो. बहुत मेहनत करदे सी साडा चैनल सब्सक्राइब कर लो रब तुहानू वड्डियां उमरां दे 20,000 तो ज्यादा सिनेमा लवर्स किद्दां नू सब्सक्राइब कर चुके ने सब्सक्राइब करो किद्दां ते प्रेस करो बेल आइकन टू नेवर मिस अ वीडियो अगेन